पर मैं पता नहीं कि उन्हें बेंचा में कि चुंबक तो चमक आ इधर बैठे उदो कोई सब जुडिस नहीं मॉड ब्लास्ट आप बोलते इतने तुम ही बोलते थे गुरु ग्रंथ साहब की बेअदबियां बोलते उदो कोई सब जुडिस नहीं उधर जाके सब जुडिस हो गया ये असी कोई गल नहीं भुले है पर सवाल यह है जो खहरा साहब का असी जो उधर से उदो भी आह गल्स जो कांग्रेस वाले इधर से उदो इन दल सर खहरा साहब का दर्द असल यह है कि ये बेचारे उधर के उधर ही रह गए अमन छोटे वीर इधर गल सुन मैं पिछले 25-30 साल का पंजाब लई निरंतर लड़ रहा स्पीकर साहब मजाक करना गल एक होर हुंदी आ सर चेंटा तो मैं कीते ने सर इहदा अमन जी सर अमन जी इहनां नूं बोलण सर मैं खहरा साहब चलो खहरा साहब के है सुखपाल सिंह खहरा सर मैं बड़ा भाई के है ਉਹ ਜਿਹੜੀਆਂ ਫਿਗਰਾਂ ਕਾਂਗਰਸ ਦੇ ਲੀਡਰਸ ਪਹਿਲਾਂ ਉੱਧਰ ਬਹਿ ਕੇ ਪੜਦੇ ਸੀ ਐਨਸੀਆਰ ਵੀ ਕੋਟ ਕਰਦੇ ਸੀਗੇ ਫਿਗਰਸ ਦਿਸ ਇਜ਼ ਜਸਟ ਫਚਿੰਗ ਆਫ ਫਿਗਰਸ ਦਿਸ ਇਜ਼ ਜਸਟ ਜਗਲਰੀ ਆਫ ਵਰਡਸ ਸਾਨੂੰ ਕੋਈ ਇਤਰਾਜ਼ ਨਹੀਂਗਾ ਪਰ ਇਹ ਹੁਣ ਪੂਰੀ ਪਿਓਰ ਸਰਕਾਰੀ ਬੋਲੀ ਆ ਤੁਹਾਡੀ ਗੱਲ ਆ ਗਈ ਆ ਤੁਸੀਂ 3 ਮਹੀਨਿਆਂ ਚ ਭੁੱਲ ਗਏ ਆ ਤੁਹਾਡੀ ਨਾ ਛੋਟੇ ਵੀਰ ਇਦਾਂ ਨਾ ਚਾਹੀਦਾ ਡਿਸਕਸ਼ਨ ਆ ਰੱਖੋ ਜਿੰਨੀਆਂ ਮਰਜ਼ੀ ਲਾਅ ਐਂਡ ਆਰਡਰ ਤੇ ਰੱਖੋ ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ ਆ 2-3 ਮਹੀਨਿਆਂ ਦਾ ਦੇ ਵਿੱਚ ਤੁਸੀਂ ਆਪਣੀਆਂ ਸਾਰੀਆਂ ਕਾਰਗੁਜ਼ਾਰੀਆਂ ਆਪਣੀਆਂ ਸਾਰੀਆਂ ਜਿਹੜੀਆਂ ਤੁਹਾਡੀਆਂ ਮਾਲ ਇੰਟੈਂਸ਼ਨਸ ਤੇ ਮਾਲ ਫੰਕਸ਼ਨਸ ਨੇ ਉਹ ਤੁਸੀਂ ਸਾਡੇ ਗੱਲ ਪਾ ਕੇ ਤੁਸੀਂ ਕਹੋਗੇ ਤੁਸੀਂ ਪਾਕ ਸਾਫ ਨਿਕਲ ਜਾਓਗੇ ਐ ਨਹੀਂ ਅਸੀਂ ਨਿਕਲਣ ਦੇਣਾ ਹੈਗਾ ਇਹ ਮੈਂ ਵਾਦਾ ਕਰਦਾ ਐ ਨਹੀਂ ਅਸੀਂ ਨਿਕਲਣ ਦੇਣਾ ਹੈਗਾ ਖਹਿਰਾ ਸਾਹਿਬ ਸਪੀਕਰ ਸਾਹਿਬ ਅਮਨ ਅਰੋੜਾ ਜੀ ਸਾਡੇ ਸਤਿਕਾਰਯੋਗ ਵੀਰ ਨੇ ਪਰ ਮੈਨੂੰ ਪਤਾ ਨਹੀਂ ਕਿ ਉਹਨਾਂ ਬੈਂਚਾਂ ਵਿੱਚ ਕਿਹੜੀ ਚੁੰਬਕ ਤੇ ਚਮਕ ਆ ਇੱਧਰ ਬੈਠੇ उदो कोई सब जुडिस नहीं सीगा मॉड ब्लास्ट आप बोलते इतने तुम ही बोलते थे गुरु ग्रंथ साहब की बेअदबियां बोलते उदो कोई सब जुडिस नहीं उधर जाके सब जुडिस हो गया वो जिहड़ियां फिगरां कांग्रेस के लीडर्स पहला उधर बह के पढ़ते एनसीआर भी कोट करते थे फिगर दिस इज जस्ट फचिंग ऑफ फिगर्स दिस इज जस्ट जगलरी ऑफ वर्ड्स सानू कोई इतराज नहीं गा पर यह हुण पूरी प्योर सरकारी बोली तुहाडी गल आ गई है तुसीं 3 महीनियां च भुल गए ना मैं छोटे वीर ऐसा ना चाहिए सिर्फ चेयर नु एड्रेस किया जाए सारा कुछ वो जो लीड कर रही है खैरा साहब तुहाडी गल आ गई अमन जी सर इस तरह अमन जी सर पर सवाल यह है जो खहरा साहब का असी जो उधर से उदो भी आह गल्स जो कांग्रेस वाले इधर से उदो इन दल्ला सर खहरा साहब का दर्द असल यह है कि ये बेचारे उधर के उधर ही रह गए बड़ी सीरियस डिस्कशन है अमन जी सर मैं कंकलूड कर लगे मैं नाम तो मैं भी लेना सर मैं कंकलूड कर लगे जी डिस्कशन चलन दी चेंटा तो मैं कीते ने सर अमन जी सर जी ने बोलन सर मैं खहरा साहब चलो खहरा साहब के है सुखपाल सिंह खहरा सर मैं बड़ा भाई के है सुखपाल सिंह खहरा देखो गल है नाम लिया इन्होंने नाम लिया वा यस यस हां बोलो देखो स्पीकर साहब मैं अमन छोटे वीर इधर गल सुन मैं पिछले 25-30 साल का पंजाब लई निरंतर लड़ रहा स्पीकर साहब मजाक करना गल एक होर हुंदी आ युआपा वर्गे काले कानून तुसीं वी इत्थे सीगे इतने पिछली सरकार ने और उस तो पिछली सरकार ने इनडिसक्रिमिनेटली यूज किए बहुत नौजवानों युआपा के तहत जेडे अपना अपना वकील भी खड़ा नहीं कर सकते स्पीकर साहब असी उन्होंने लड़ाई लड़ी मैं पंजाब के जरा खेती अंदोलन होया दिल्ली में नवरीत डिबडिबा मारिया गया रुद्रपुर का मेरा कोई लेना देना से उत्तर मैं इलेक्शन नहीं लानी जा एक मिनट देखो गल है किसी का किसी की गल कह तो पहला अंदर झाड़ मारो कांग्रेस एक बोलो अमन अरोड़ा जी प्लीज बैठो यस यस ठीक है
ਮੈਨੂੰ ਮਾਣ ਹੈ ਤੁਹਾਡੇ ਤੇ, ਮੈਨੂੰ ਤੁਹਾਡੇ ਤੇ ਮਾਣ ਹੈ। ਲੈਂਗੁਏਜ ਪਾਰਲੀਮੈਂਟਰੀ ਲੈਂਗੁਏਜ ਵਰਤੀ ਜਾਵੇ, ਥੁੱਕ ਦਾ ਵਰਡ ਰਿਕਾਰਡ ਸ਼ਾਮਲ ਨਾ ਕੀਤਾ ਜਾਵੇ। ਮਾਣਯੋਗ ਮੈਂਬਰ ਸਾਹਿਬਾਨ ਨੂੰ ਹਾਊਸ ਦੀ ਮਰਿਆਦਾ ਬਣਾ ਕੇ ਰੱਖਣ ਦੀ ਬੇਨਤੀ ਕਰਦਾ। ਇਹ ਪੰਜਾਬ ਦੇ ਲੋਕਾਂ ਨੇ ਆਪਾਂ ਨੂੰ ਬਹੁਤ ਵੱਡੀ ਜਗ੍ਹਾ ਤੇ ਆਪਦੀਆਂ ਪ੍ਰੋਬਲਮ ਡਿਸਕਸ ਕਰਨ ਵਾਸਤੇ ਭੇਜਿਆ, ਲੈਵਲ ਤੋਂ ਥੱਲੇ ਦੇ ਸ਼ਬਦ ਆਪਾਂ ਕਿਰਪਾ ਕਰਕੇ ਨਾ ਵਰਤੀਏ। ਅਮਨ ਅਰੋੜਾ ਜੀ, ਸਰ ਇਸ ਤਰ੍ਹਾਂ ਕਿ ਵੈਸੇ ਮੈਂ ਇਹਨਾਂ ਗੱਲਾਂ ਦੇ ਵਿੱਚ ਪੈਂਦਾ ਨਹੀਂ ਹੈਗਾ, ਤੁਸੀਂ ਡਿਸਕਸ਼ਨ ਤੇ ਆਓ, ਮੈਂ ਸਰ ਜਵਾਬ ਦੇ ਲਾਂਗੇ। ਛੱਡ ਦਈਏ, ਨਹੀਂ ਨਹੀਂ ਡਿਸਕਸ਼ਨ ਛੱਡ ਦਈਏ, ਛੱਡਤੀ ਛੱਡਤਾ ਜੀ ਛੱਡਤਾ, ਕੋਈ ਕਿਸੇ ਦਿਨ ਤੁਹਾਡੇ ਕੰਨ 'ਚ ਜਵਾਬ ਦੇ ਜੂਗਾ, ਕੋਈ ਗੱਲ ਨਹੀਂ, ਪਰ ਜਵਾਬ ਜ਼ਰੂਰ ਦਊਂਗਾ। ਸਰ ਗੱਲ ਇੰਨੀ ਹੈ, ਮੈਂ ਇਹ ਇਸ ਕਰਕੇ ਮੈਂ ਕਹਿੰਦਾ ਜੀ, ਮੈਂ ਆਹਮਣੇ ਸਾਹਮਣੇ ਲਿਖਤੀ ਤਾਂ ਕੀ ਆ, ਤਾਂ ਕਾਗਜ਼ ਵਾਲ ਖੇਡਦੇ ਨੇ, ਮੈਂ ਕੰਨ 'ਚ ਦੱਸ ਕੇ ਜਾਊਂਗਾ। ਅਮਨ ਅਰੋੜਾ ਸਰ, ਸਵਾਲ ਇਹ ਕੇਅਰ ਨੂੰ ਐਡਰੈਸ ਕਰੋ। ਸਰ ਇਸ ਤਰ੍ਹਾਂ ਕਿ ਆਪਾਂ ਗੱਲ ਕਰ ਰਹੇ ਸੀ ਲਾਅ ਐਂਡ ਆਰਡਰ ਦੀ, ਮੈਂ ਉਹਦੇ ਜੈਨੇਸਿਸ ਦੇ ਵਿੱਚ, ਉਹਦੇ ਗਰਭ ਦੇ ਵਿੱਚ ਕਿੱਥੋਂ ਪ੍ਰੋਬਲਮ ਹੈ ਉਹ ਡਿਸਕਸ ਕਰ ਰਿਹਾ ਜੀ। ਜੇ ਮੈਂ ਗਲਤ ਹਾਂ, ਜੇ ਮੈਂ ਫੈਕਚੁਅਲੀ ਰੋਂਗ ਆ, ਤਾਂ ਤੁਸੀਂ ਵੀ ਮੈਨੂੰ ਟੋਕੋ ਅਤੇ ਮੈਂ ਸਾਰੇ ਮੇਰੇ ਮਾਨਯੋਗ ਸਾਥੀਆਂ ਨੂੰ ਬੇਨਤੀ ਕਰੂੰਗਾ ਆਪੋਜੀਸ਼ਨ ਨਾਲ ਕਿ ਤੁਸੀਂ ਮੈਨੂੰ ਰੋਕੋ, ਮੈਨੂੰ ਟੋਕੋ, ਪਰ ਜੇ ਮੈਂ ਫੈਕਚੁਅਲੀ ਗਲਤ ਨਹੀਂ ਹਾਂ ਤਾਂ ਪਲੀਜ਼ ਲੈਟ ਮੀ ਕੰਪਲੀਟ। ਹੁਣ ਸਰ ਗੱਲ ਆਉਂਦੀ ਹੈ ਕਿ ਇੰਨਾ ਗੈਂਗਸਟਰਸ ਦੇ ਹੌਸਲੇ ਨੇ ਬੁਲੰਦ ਕਿਵੇਂ ਹੋਏ? ਸਰ ਇਹ ਉਦੋਂ ਹੋਏ ਜਦੋਂ ਤਰਨ ਤਾਰਨ ਦੇ ਵਿੱਚ ਜਦੋਂ ਇੱਕ ਲੜਕੀ ਦੇ ਇੱਜ਼ਤ ਨੂੰ ਹੱਥ ਪਾਇਆ ਗਿਆ, ਉਹਦੇ ਇੱਕ ਸਿਪਾਹੀ ਇੱਕ ਪੁਲਿਸ ਅਧਿਕਾਰੀ ਫਾਦਰ ਨੂੰ ਗੋਲੀਆਂ ਮਾਰੀਆਂ ਗਈਆਂ, ਉਹਦੀ ਛਾਤੀ ਦੇ ਉੱਪਰ ਪੈਰ ਰੱਖ ਕੇ ਨਾਰੇ ਵੀ ਲਾਏ ਗਏ ਅਤੇ ਵੀਡੀਓ ਵੀ ਬਣਾਈ ਗਈ। ਸਰ ਇਹ ਉਦੋਂ ਹੋਈਆਂ ਜਦੋਂ ਇਹਨਾਂ ਦੀਆਂ ਸਰਕਾਰਾਂ ਮਿਲੇ, ਸੁੱਖਾਂ ਕਾ ਇਹਨਾਂ ਦੀ ਤੁਹਾਡੇ ਗੁਆਂਢੀ ਨੇ ਜੀ, ਸੁੱਖਾਂ ਕਾਲਵਾਂ ਪੁਲਿਸ ਕਸਟਡੀ ਦੇ ਵਿੱਚ ਮਾਰੇ ਗਏ। ਔਰ ਸਰ ਇੱਕ ਚੀਜ਼, ਇੱਕ ਮਿੰਟ ਰਾਜਾ ਜੀ, ਸਰ ਇੱਕ ਅਨ ਮੈਂ ਯਾਰ ਤੁਸੀਂ ਨਾ ਇੱਕ ਮਿੰਟ ਯਾਰ, ਇੱਕ ਮਿੰਟ ਸਰ। ਸਰ ਇਹ ਹੌਸਲੇ ਇਹਨਾਂ ਕ੍ਰਿਮੀਨਲਸ ਦੇ ਉਦੋਂ ਬੁਲੰਦ ਹੁੰਦੇ ਨੇ ਜਦੋਂ ਸਰ 2000 ਅੱਜ ਦੀ ਡੇਟ ਦੇ ਵਿੱਚ ਅਨਰਿਜ਼ੋਲਵਡ ਕੇਸ, ਜਿਹੜੇ ਤੁਸੀਂ ਅਨਰਿਜ਼ੋਲਵਡ ਸਬਜੈਕਟਸ ਦੀ ਗੱਲ ਕਰ ਰਹੇ ਸੀਗੇ, ਸਰ ਹਾਈਐਸਟ ਨੇ ਪੰਜਾਬ ਦੇ ਵਿੱਚ 44.7 ਇਹਨਾਂ ਦੀਆਂ ਸਰਕਾਰਾਂ ਵੇਲੇ ਦੇ। ਸਰ ਹੋਰ ਇੱਕ ਐਗਜ਼ਾਮਪਲ ਰੰਧਾਵਾ ਸਾਹਿਬ ਤੁਹਾਡੇ ਮਤਲਬ ਦੀ ਹੈ, ਸਰ ਮੇਰੇ ਵੱਡੇ ਵੀਰ ਰੰਧਾਵਾ ਸਾਹਿਬ, ਤੁਸੀਂ ਮੈਨੂੰ ਐਡਰੈਸ ਕਰੋ ਜੀ। ਹਾਂ ਤੁਹਾਨੂੰ ਕਰ ਰਿਹਾ ਜੀ, ਮਤਲਬ ਦੀ ਉਹਨਾਂ ਦੀ ਹੈ, ਮਤਲਬ ਸਰ ਰੌਲਾ ਪਿਆ ਕਿ ਇੰਨੇ ਉਹ ਕ੍ਰਾਈਮਸ ਹੋ ਰਹੇ ਨੇ। ਸਰ ਅਨਰਿਜ਼ੋਲਵਡ ਪਤਾ ਕੇਸਿਸ ਕਿਵੇਂ ਰਹੇ ਨੇ ਜੀ, ਅਨਟ੍ਰੇਸਡ ਕਿਵੇਂ ਰਹੇ ਨੇ? ਸਰ ਪੋਲੀਟੀਕਲ ਪੈਟਰੋਨੇਜ ਰਹੀ ਅੱਜ ਤੱਕ, ਅੱਜ ਤੋਂ ਬਾਅਦ ਨਹੀਂ ਹੋਣੀ ਹੈਗੀ। ਮੈਂ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ, ਸਰ ਰੰਧਾਵਾ ਸਾਹਿਬ ਮੇਰੇ ਵੱਡੇ ਭਰਾ ਨੇ, ਸਟੇਟਮੈਂਟ ਹੈ ਸਰ ਉਹਨਾਂ ਦੀ 21 ਅਕਤੂਬਰ 2021 ਦੀ, ਜਿਹਦੇ ਵਿੱਚ ਇਹਨਾਂ ਨੇ PAP ਪੰਜਾਬ ਆਰਮਡ ਪੁਲਿਸ ਦੇ ਫੰਕਸ਼ਨ ਦੇ ਵਿੱਚ ਕਿਹਾ ਕਿ ਮੌੜ ਬੰਬ ਬਲਾਸਟ ਦੀ ਇਨਵੈਸਟੀਗੇਸ਼ਨ ਨੂੰ, ਪ੍ਰੋਬ ਨੂੰ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੰਸਟਾਲ ਕੀਤਾ ਸੀਗਾ। ਇਹਨਾਂ ਦੀ ਔਨ ਰਿਕਾਰਡ ਸਟੇਟਮੈਂਟ ਹੈ ਸਰ। ਸਰ ਮੈਂ ਪੁੱਛਣਾ ਚਾਹੁੰਦਾ, ਜਦੋਂ ਸਿਆਸੀ ਲੋਕ ਆਹ ਕੁਛ ਕਰਨਗੇ, ਸਰ 7 ਬੰਦੇ ਬਣੇ ਸੀ ਮੌੜ ਦੇ ਵਿੱਚ, ਜਦੋਂ ਸਿਆਸੀ ਲੋਕਾਂ ਵੱਲੋਂ ਆਹ ਕੁਛ ਹੋਊਗਾ, ਚਾਹੇ ਉਹ ਇੱਧਰ ਨੇ ਚਾਹੇ ਉੱਧਰ ਨੇ, ਤੇ ਸਰ ਗੈਂਗਸਟਰ ਕਿਉਂ ਨਾ ਪੈਦਾ ਹੋਣਗੇ ਜੀ, ਕਿਉਂ ਨਾ ਪੈਦਾ ਹੋਣਗੇ? ਸਰ ਮੇਰੀ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ, ਡਿਸਕਸ਼ਨਾਂ ਰੱਖੋ ਜਿੰਨੀਆਂ ਮਰਜ਼ੀ, ਲਾਅ ਐਂਡ ਆਰਡਰ ਤੇ ਰੱਖੋ, ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ। ਪਰ ਸਿਰਫ ਆਹ 2-3 ਮਹੀਨਿਆਂ ਦਾ ਦੇ ਵਿੱਚ ਤੁਸੀਂ ਆਪਣੀਆਂ ਸਾਰੀਆਂ ਕਾਰਗੁਜ਼ਾਰੀਆਂ, ਆਪਣੀਆਂ ਸਾਰੀਆਂ ਜਿਹੜੀਆਂ ਤੁਹਾਡੀਆਂ ਮਾਲ ਇੰਟੈਂਸ਼ਨਸ ਤੇ ਮਾਲ ਫੰਕਸ਼ਨਸ ਨੇ, ਉਹ ਤੁਸੀਂ ਸਾਡੇ ਗੱਲ ਪਾ ਕੇ ਤੁਸੀਂ ਕਹੋਗੇ ਤੁਸੀਂ ਪਾਕ ਸਾਫ ਨਿਕਲ ਜਾਓਗੇ। ਐ ਨਹੀਂ ਅਸੀਂ ਨਿਕਲਣ ਦੇਣਾ ਹੈਗਾ, ਇਹ ਮੈਂ ਵਾਅਦਾ ਕਰਦਾ, ਐ ਨਹੀਂ ਅਸੀਂ ਨਿਕਲਣ ਦੇਣਾ ਹੈਗਾ। ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਸਰ ਮੇਰੀ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਪ੍ਰੋਡਕਟਿਵ, ਪੋਜ਼ਿਟਿਵ, ਕੰਸਟਰਕਟਿਵ ਜਿੰਨੀ ਮਰਜ਼ੀ ਗੱਲ ਕਰੋ, ਜਿੰਨੇ ਮੈਂ ਫਿਰ ਦੁਬਾਰਾ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਜਿੰਨੇ ਇਸ਼ੂਜ਼ ਮੈਂ ਕਹੇ ਨੇ ਤੁਸੀਂ ਫੈਕਚੁਅਲੀ ਯੂ ਪ੍ਰੂਵ ਅਸ ਰੋਂਗ, ਦੈਨ ਵੀ ਆਰ ਲਾਇਬਲ। ਸਰ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਪਿਛਲੇ 3 ਮਹੀਨਿਆਂ ਦੇ ਵਿੱਚ, ਨੋ ਡਾਊਟ ਮੈਂ ਨਹੀਂ ਕਹਿੰਦਾ ਹੈਗਾ ਕਿ ਜੀ ਅਸੀਂ 3 ਮਹੀਨਿਆਂ ਦੇ ਵਿੱਚ ਅਸੀਂ ਸਾਰਾ ਕੁਛ ਕਰਤਾ। ਸਰ 3 ਮਹੀਨਿਆਂ ਦੇ ਵਿੱਚ ਤਾਂ ਕਿਸੇ ਨੇ ਮੋਟਰ ਵਾਲਾ ਕੋਠਾ ਪਾਉਣਾ ਹੋਵੇ ਨਾ, ਉਹ ਨਹੀਂ ਪੈਂਦਾ ਹੈਗਾ। 3 ਮਹੀਨੇ ਤੱਕ ਨਹੀਂ ਵੀ ਇਹੀ ਕੁੜੀ ਨੂੰ ਨਾ ਐਂ ਨਹੀਂ ਪਤਾ ਲੱਗਦਾ ਹੈਗਾ ਘਰ ਦੇ ਵਿੱਚ ਪਾਂਡਾ ਟਿੰਡਾ ਕਿਹੜੇ ਪਾਸੇ ਰੱਖਣਾ ਅਤੇ ਕਿਹੜੇ ਪਾਸੇ ਧਰਨਾ ਹੈ। ਅਤੇ 3 ਮਹੀਨੇ ਦੇ ਪਰ ਇੱਕ ਮਾਣ ਹੈ ਸਰ,
छिक ठोक के कहना के जो तिना महीनों के आम आदमी पार्टी की और भगवंत मान की सरकार ने करता वो 17 सालों तो लोग उड़ीक रहे थे 17 सालों तो। सो इस करके मैनू गवर्नर एड्रेस से बोलन दे समा देने दे उपर बहुत बहुत धन्यवाद। तो मैं गवर्नर एड्रेस दे नू और पंजाब सरकार के कामों की 1000% फीसदी मैं प्रोड़ता करदा। बहुत बहुत धन्यवाद जी।